प्यारे बच्चों, आपां तुहाडी जनरल पंजाबी दी पाठ पुस्तक 12वीं श्रेणी विच्चों तुहाडे जिहड़ा भाग है पंजाबी सभ्याचार दी जान पछाण, इस दे विच दित्ते गए लेख जिहड़े ने ओह कर रहे हां। हां बेटा, मैं सुरेश कुमार, प्रिंसिपल सरकारी सीनियर सेकेंडरी स्कूल लड़के गुरु और सहाय, तुहाडे लई अज नवा लैक्चर जिहड़ा है ओ नवा पाठ नवा लेख ते लैक्चर शुरू करन जा रहा हां। हां बेटा, ते इस दे ए पाठ है कुछ जड़ा लेख लंबा है पहला वाले लेखा दी तरह, इस करके इस दे उत्ते जड़ा लड़ीवार कई लेक्चर जड़े ने ओ तुहानू दित्ते जानगे, ते सारे दे सारे लेक्चर जड़े ने स्कूल दे बने यूट्यूब चैनल GSSS बॉय स्कूल ते अपलोड जड़े ने ओ करवाए जा रहे हन। तुसी बेटा ਇਹ ਜਿਹੜਾ ਹੈ ਸਕੂਲ ਦੇ ਇਸ ਚੈਨਲ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਤੇ ਇਸ ਦੇ ਜਿਹੜੇ ਲਿੰਕ ਨੇ ਉਹ ਆਪਣੇ ਯਾਰਾਂ ਦੋਸਤਾਂ ਤੱਕ ਵੱਧ ਤੋਂ ਵੱਧ ਗਿਣਤੀ ਵਿੱਚ ਭੇਜੋ, ਤਾਂ ਜੋ ਕੋਰੋਨਾ ਮਹਾਂਮਾਰੀ ਜਿਹੜੀ ਜਿਸ ਨੇ ਕਿ ਵਿਕਰਾਲ ਰੂਪ ਧਾਰਨ ਕੀਤਾ ਹੋਇਆ, ਇਸ ਦੇ ਵਿੱਚ ਆਨਲਾਈਨ ਸਟੱਡੀ ਜਿਹੜੀ ਹੈ ਉਹ ਬੱਚੇ ਜਿਹੜੇ ਨੇ ਹੋਰ ਵੀ ਵਿਦਿਆਰਥੀ ਵਧੀਆ ਢੰਗ ਨਾਲ ਕਰ ਸਕਣ। ਹਾਂ ਬੇਟਾ, ਆਓ ਆਪਾਂ ਜਿਹੜਾ ਹੈ ਉਹ ਤੁਹਾਡੀ ਜਿਹੜੀ ਪਾਠ ਪੁਸਤਕ ਹੈ ਇਸ ਦਾ ਜਿਹੜਾ ਨਵਾਂ ਅਧਿਆਇ ਜਿਹੜਾ ਹੈ ਉਹ ਸ਼ੁਰੂ ਕਰ ਰਹੇ ਹਾਂ, ਤੇ ਇਹ ਬੇਟਾ ਨਵਾਂ ਅਧਿਆਇ ਜਿਹੜਾ ਹੈ ਉਹ ਹੈ ਆਪਣੇ ਪਿਆਰਾ ਸਿੰਘ ਖੁੰਡਾ ਜੀ ਦਾ ਜਿਹੜਾ ਲੇਖ ਹੈ ਪੰਜਾਬ ਦੀਆਂ ਨਕਲਾਂ, ਇਸ ਤੇ ਜਿਹੜਾ ਹੈ ਉਹ ਦੀਰਘ ਅਧਿਐਨ ਕਰਾਂਗੇ। ਸਭ ਤੋਂ ਪਹਿਲਾਂ ਉਹ ਲੇਖਕ ਦੇ ਬਾਰੇ ਜਾਣਕਾਰੀ ਅਰਜਿਤ ਕਰਦੇ ਹਾਂ। ਹਾਂ ਬੇਟਾ, ਪਿਆਰਾ ਸਿੰਘ ਖੁੰਡਾ ਜੀ ਦਾ ਜਨਮ 22 ਸਤੰਬਰ 1967 ਨੂੰ ਸਰਦਾਰ ਬਲਦੇਵ ਸਿੰਘ ਜੀ ਦੇ ਘਰ ਸ਼੍ਰੀਮਤੀ ਅਮਰਜੀਤ ਕੌਰ ਜੀ ਦੀ ਕੁੱਖੋਂ ਪਿੰਡ ਖੁੰਡਾ ਜ਼ਿਲ੍ਹਾ ਗੁਰਦਾਸਪੁਰ ਵਿਖੇ ਹੋਇਆ। ਆਪ ਨੇ MA MPhil ਤੱਕ ਵਿਦਿਆ ਪਾਈ ਤੇ ਆਪ ਦਾ ਜਿਹੜਾ ਪ੍ਰਮੁੱਖ ਕਿੱਤਾ ਅਧਿਆਪਨ ਹੈ। ਖੁੰਡਾ ਜੀ ਨੇ ਲੋਕ ਧਾਰਾ ਨਾਲ ਸੰਬੰਧਿਤ ਲੋਕ ਗੀਤ ਤੇ ਨਕਲਾਂ ਇਕੱਤਰ ਕੀਤੀਆਂ ਹਨ ਤੇ ਇਨ੍ਹਾਂ ਨੇ ਬੈਰਿੰਗ ਕ੍ਰਿਸਚੀਅਨ ਕਾਲਜ ਬਟਾਲਾ ਵਿਖੇ ਪੰਜਾਬੀ ਦੇ ਪ੍ਰਾ ਅਧਿਆਪਕ ਵਜੋਂ ਕੰਮ ਕੀਤਾ, ਭਾਵ ਕਿ ਪ੍ਰੋਫੈਸਰ ਵਜੋਂ ਕੰਮ ਸ਼ੁਰੂ ਕੀਤਾ। ਇਨ੍ਹਾਂ ਦਾ ਖੋਜ ਕਾਰਜ ਪੰਜਾਬ ਦੀਆਂ ਨਕਲਾਂ ਨਾਲ ਸੰਬੰਧਿਤ ਹੈ। ਖੋਜ ਕਾਰਜ ਖੋਜ ਕੀਤੀ ਇਨ੍ਹਾਂ ਨੇ, MPhil ਦਾ ਥੀਸਿਸ ਇਨ੍ਹਾਂ ਦਾ ਹੋਏਗਾ, ਉਹ ਲਿਖਿਆ ਪੰਜਾਬ ਦੀਆਂ ਨਕਲਾਂ। ਨਕਲ ਬੇਟਾ ਕਾਪੀ ਨਹੀਂ ਹੁੰਦੀ, ਇਹ ਵੈਸੇ ਕਾਪੀ ਵਰਗੀ ਹੁੰਦੀ ਹੈ ਲੇਕਿਨ ਇਹ ਨਕਾਰਾਤਮਕ ਨਹੀਂ ਹੁੰਦੀ। ਨਕਾਰਾਤਮਕ ਹੈ ਜਿਸ ਤਰ੍ਹਾਂ ਇਮਤਿਹਾਨਾਂ ਦੇ ਵਿੱਚ ਬੱਚੇ ਕਿਤਾਬਾਂ ਵਗੈਰਾ ਪਾੜ ਕੇ ਲੈ ਜਾਂਦੇ ਨੇ, ਉਹ ਨਕਾਰਾਤਮਕ ਨਕਲ ਹੈ। ਲੇਕਿਨ ਕੁਝ ਕੁ ਅਜਿਹੀਆਂ ਨਕਲਾਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਸਾਨੂੰ ਕੁਝ ਸਿੱਖਣ ਤੋਂ ਮਿਲਦਾ ਹੈ, ਇਮੀਟੇਸ਼ਨ ਜਿਹਨੂੰ ਕਹਿੰਦੇ ਆ, ਉਹ ਕਾਪੀ ਹੁੰਦੀ ਹੈ ਇਮਤਿਹਾਨਾਂ ਵਗੈਰਾ ਚ, ਲੇਕਿਨ ਇਹ ਇਮੀਟੇਸ਼ਨ ਹੈ। ਇਮੀਟੇਸ਼ਨ ਹੈ ਵੀ ਕੋਈ ਸਕਾਰਾਤਮਕ ਚੀਜ਼ ਜਿਹੜੀ ਹੈ ਉਹ ਕਿਸੇ ਨੂੰ ਦੇਖ ਕੇ ਸਿੱਖ ਲੈਣਾ, ਕੋਈ ਕਲਾ ਕਿਸੇ ਨੂੰ ਦੇਖ ਕੇ ਸਿੱਖਣਾ, ਦੈਟ ਇਜ ਕਾਲਡ ਇਮੀਟੇਸ਼ਨ। ਹਾਂ ਬੇਟਾ, ਇਸ ਜਿਹੜਾ ਹੈ ਤੁਹਾਡੀ ਹਥਲੀ ਜਿਹੜੀ ਪਾਠ ਪੁਸਤਕ ਹੈ ਇਸ ਦੇ ਵਿੱਚ ਲੇਖ ਪੰਜਾਬ ਦੀਆਂ ਨਕਲਾਂ ਜਿਹੜਾ ਹੈ ਉਹ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਜਿਹੜਾ ਹੈ ਉਹ ਸਿਲੇਬਸ ਦੇ ਵਿੱਚ ਨਿਰਧਾਰਿਤ ਕੀਤਾ ਹੈ ਤੇ ਇਸ ਵਿੱਚ ਇਨ੍ਹਾਂ ਨੇ ਨਕਲਾਂ ਦੀ ਵਿਆਖਿਆ ਕੀਤੀ ਹੈ, ਸਮੇਂ ਤੇ ਸਥਾਨ ਦੇ ਪ੍ਰਸੰਗ ਵਿੱਚ ਇਨ੍ਹਾਂ ਦੀ ਸਾਰਥਕਤਾ ਦੱਸੀ ਹੈ, ਸਾਰਥਕਤਾ ਹੁੰਦਾ ਕ੍ਰੈਡੀਬਿਲਿਟੀ,
फिर नकलां दा निकास दसदे होए निकास ओरिजन कित्थों शुरुआत हुई इन्हां दी, इन्हां दे विषय मैटर रूपक पक्ष इसका रूप पेशकारी दियां विधियां पेड़ यानी ग्राउंड साज समान बारे जानकारी दित्ती है। नाल ही पंजाबी जीवन विच नकलां दे मौकियां दी गल करदे होए इन्हां दे सभ्याचारक पक्खां दे संकेत दित्ते हन, यानी कि पंजाब दियां लोक नकलां नूं इन्हां ने पंजाब दे सभ्याचार दे नाल जड़ा है वह जोड़िया है। सभ्याचार दे विच पंजाबी सभ्याचार दे विच इन्हां दी सार्थकता जिहड़ी उह दसण दी कोशिश कीती है। इह तां असीं बेटी बेटा लेखक दे बारे जानकारी ते आओ आपां जिहड़ा लेख दा अध्ययन जिहड़ा है उह शुरू करिए। लेखक कहिंदा है भी नकलां पंजाबी सभ्याचार विच लोक नाट नाट नाटक दी इक अजेही नाटकी विधा है, विधा रूप जिस नूं सांग स्वांग भी कहने हैं, रीस जां किसे होर वांग करन दी किरिया भी आख लिया जांदा है। कई लोग इस नूं पंड पंडोती भी आखदे हन। नाटक करना जिहड़ा है वह पंजाबी सभ्याचार दा जदों असीं अध्ययन करदे हां तां उस दे विच पंडां दा जिहड़ा बहुत वड्डा जिहड़ा है वह जिक्र आंदा है। तां उहनां दा जिहड़ा पंडां दा जिहड़ा प्रमुख काम रिहा जिस दे नाल लोकां दा मनोरंजन हुंदा रिहा। इस विच किसे पेशे यानी प्रोफेशन मनुख पशु वस्तु जां जात संबंधी कहानी नूं पेशावर नकलियां यानी के प्रोफेशनल इमिटेटर्स द्वारा चमोटा रंग शैली विच किसी प्रकार दा भेस धारण करन तो बगैर व्यंगमई वार्तालाप राही पिड़ विच पेश कीता जांदा है जिथे लोकां दा इकट्ठ हुंदा है। ए भी बेटा हासे मखौल दा वधिया मतलब जिहड़ा है वह एक विधा रही है, एक विधि रही है। ए चुस्त वार्तालाप हाजर जवाबी व्यंग अते नाटकी मौके सिरजन दी समर्था कारण सजीव नाटकी पेशकारी दा प्रतिनिध नमूना हन। बेटा नाटक जिहड़ा है वह साडे जीवन दे विच बहुत महत्वपूर्ण जिहड़ा है वह भूमिका निभाउंदे हन भी किसे दा स्वांग रच के किसे दी नकल उतार के ते दूसरिआं नूं दसना। कई बारी असीं किसे दी बोली दी नकल उतारने आ, कई बारी असीं किसे दी तुरन दी नकल उतारने आ, कई बारी असीं किसे दे गल करन दी नकल उतारने आ, ते कई बारी असीं बिल्कुल जिहड़ा है उस दे जिहड़े हाव भाव जिहड़े ने किसे होर जड़ा है व्यक्ति जां पत्र उस दी नकल उतार के दूसरिआं नूं दसदे हां जिस दे नाल दूसरिआं दा मनोरंजन हुंदा है, हासा मजाक भी जड़ा है वह हुंदा है। हां बेटा नकलां मौखिक रूप दे विच मौखिक जबानी मौखिक रूप विच ही उस्तादी शागिरदी नाल पीढ़ी दर पीढ़ी अगे तुरियां आ रहीआं हन, परंतु इन्हां उपर खोज कारज करन वाले कुछ खुजार्थियां ने इन्हां नूं कलमबद्ध भी कीता है यानी कि लिखिया है। लिखती रूप विच आ के ए स्थिर ते निर्जीव हो जांदियां हन क्योंकि ए समय दे प्रसंग विच ही क्रियाशील रहिंदियां हन, एक्टिव रहिंदियां हन। समा स्थान अते प्रसंग बदलन नाल इन्हां दी सार्थकता भी घट हुंदी रहिंदी है। हां बेटा घट वध हुंदी रहिंदी है। मौखिक रूप विच ए यानी कि जबानी रूप विच ए समय दे वहण विच वह के अतीत विच यतीत यानी कि पास्ट भूतकाल विच खत्म हो जांदियां हन अते इन्हां दी थां नवीआं नकलां लै लैंदियां हन। ए सारा कुछ अपने आप वापरदा रहिंदा है
ਅਤੇ ਮੌਕੇ ਅਨੁਸਾਰ ਕਈ ਨਵੀਆਂ ਨਕਲਾਂ ਵੀ ਸਿਰਜ ਲਈਆਂ ਜਾਂਦੀਆਂ ਹਨ, ਭਾਵ ਕਿ ਇਹਨਾਂ ਦੀ ਕ੍ਰੀਏਸ਼ਨ ਕਰ ਲਈ ਜਾਂਦੀ ਹੈ। ਨਕਲਾਂ ਕਰਨ ਵਾਲੇ ਕਲਾਕਾਰਾਂ ਨੂੰ ਨਕਲੀਏ ਇਮੀਟੇਟਰਸ ਕਿਹਾ ਜਾਂਦਾ ਹੈ। ਮਰਾਸੀ ਅਤੇ ਪੰਡ ਦੋ ਖਾਸ ਜਾਤਾਂ ਹਨ। ਮਰਾਸੀ ਜਿਸ ਨੂੰ ਲੋੜ ਤੋਂ ਵੱਧ ਗੱਲ ਫੁਰਦੀ ਹੋਵੇ, ਇਸ ਦੇ ਲਫਜ਼ੀ ਅਰਥ ਹਨ ਮਰਾਸੀ ਮਾਲਕੀ ਜਾਂ ਵਿਰਾਸਤ ਦੇ ਹੱਕ ਜਾਂ ਦਾਅਵੇਦਾਰ, ਹੱਕ ਦਾ ਦਾਅਵੇਦਾਰ। ਮਰਾਸੀ ਜਿਵੇਂ ਉਨ੍ਹਾਂ ਦਾ ਕਦੀਮੀ ਰਿਵਾਜ, ਕਦੀਮੀ ਸ਼ੁਰੂਆਤੀ ਰਿਵਾਜ ਹੈ, ਆਪਣੇ ਜਜਮਾਨਾਂ ਦੇ ਕੁਰਸੀਨਾਮੇ ਅਥਵਾ ਬੰਸਾਵਲੀਆਂ ਕਵਿਤਾ ਵਿੱਚ ਜੋੜ ਕੇ ਪੜ੍ਹਦੇ ਹਨ ਤੇ ਇਨਾਮ ਪ੍ਰਾਪਤ ਕਰਦੇ ਹਨ। ਪੰਡ ਪੰਡੀ ਕਰਨ ਵਾਲੇ ਨੂੰ ਕਿਹਾ ਜਾਂਦਾ ਹੈ। ਪੰਡੀ ਵੈਸੇ ਪੰਡੀ ਜਿਹੜਾ ਹੈ ਉਹ ਬੇਇੱਜ਼ਤੀ ਨੂੰ ਵੀ ਕਿਹਾ ਜਾਂਦਾ ਹੈ, ਪਰ ਇੱਥੇ ਇਸਦਾ ਜਿਹੜਾ ਪੋਜ਼ਿਟਿਵ ਰੂਪ ਜਿਹੜਾ ਹੈ ਕਿਸੇ ਦੀ ਨਕਲ ਉਤਾਰ ਕੇ ਕਿਸੇ ਦੀ ਗੱਲ ਪਿੱਠ ਪਿੱਛੇ ਕਰਨ ਨੂੰ ਕਿਹਾ ਜਾਂਦਾ ਹੈ। ਨਕਲੀਏ ਮੁਸਲਮਾਨਾਂ ਦੇ ਭਾਰਤ ਆਉਣ ਨਾਲ ਮੁਸਲਮਾਨ ਬਣੇ ਸਨ ਤੇ ਕੁਝ ਖੋਜੀਆਂ ਦਾ ਵਿਚਾਰ ਹੈ ਕਿ ਸਵਾਂਗੀ ਯਾਨੀ ਕਿ ਇਮੀਟੇਟਰਸ ਅਨ ਆਰੀਆਂ ਭਾਰਤੀ ਜਾਤੀ ਵਿੱਚੋਂ ਸਨ ਅਤੇ ਪੰਜਾਬ ਦੇ ਵਸਨੀਕ ਸਨ। ਜਦ ਇਹਨਾਂ ਦੀ ਨਾਟਕੀ ਕਲਾ ਆਰੀਆਂ ਨੇ ਅਪਣਾ ਕੇ ਇਹਨਾਂ ਨੂੰ ਘਟੀਆ ਸ਼ੂਦਰ ਕਹਿ ਕੇ ਇਹਨਾਂ ਦਾ ਨਿਰਾਦਰ ਕੀਤਾ ਤਾਂ ਇਹਨਾਂ ਦੇ ਨੇ ਉੱਚ ਜਾਤੀਆਂ ਨੂੰ ਨਕਲਾਂ ਰਾਹੀਂ ਭੰਡਣਾ ਸ਼ੁਰੂ ਕਰ ਦਿੱਤਾ ਯਾਨੀ ਕਿ ਹਾਇਰ ਕਾਸਟਿਜ ਨੂੰ ਤਾਂ ਜੋ ਆਪਣੇ ਨਿਰਾਦਰ ਦਾ ਬਦਲਾ ਲਿਆ ਜਾ ਸਕੇ। ਇਹੀ ਬਾਅਦ ਵਿੱਚ ਨਕਲਾਂ ਅਖਵਾਈਆਂ। ਹਾਂ ਬੇਟਾ, ਕੱਲ ਜਿਹੜਾ ਹੈ ਇਹ ਤੁਹਾਡੇ ਲਈ ਇਹ ਪਹਿਲਾ ਲੈਕਚਰ ਹੈ, ਕੱਲ ਪੰਜਾਬ ਦੀਆਂ ਨਕਲਾਂ ਤੇ ਮੈਂ ਸੈਕੰਡ ਲੈਕਚਰ ਤੁਹਾਡੇ ਤੇ ਲੈ ਕੇ ਆਊਂਗਾ। ਤਦ ਤੱਕ ਤੁਸੀਂ ਜਿਹੜਾ ਹੈ ਕੋਰੋਨਾ ਮਹਾਂਮਾਰੀ ਤੋਂ ਬਚਦੇ ਹੋਏ ਘਰਾਂ ਦੇ ਵਿੱਚ ਸਟੇ ਹੋਮ ਸਟੇ ਸੇਫ, ਪਰੰਤੂ ਪੜ੍ਹਾਈ ਜਿਹੜੀ ਹੈ ਉਹ ਅੱਛੇ ਢੰਗ ਨਾਲ ਜਾਰੀ ਰੱਖੋ ਤੇ ਜਿਹੜਾ ਹੈ ਉਹ ਵਧੀਆ ਵਧੀਆ ਨੰਬਰ ਲਓ। ਥੈਂਕ ਯੂ ਵੈਰੀ ਮੱਚ। ਓਕੇ।